ਰਾਤ ਦੀ ਸੂਈ ਹੈ ਪੂਰੀ ਪਹਿਲਵਾਨ ਚੀਜ਼ ਦਾ ਲਿਬਾਸ ਵੀ ਚੰਗਾ ਕੀਤਾ ਰਾਤ ਦੀ ਸੂਈ ਹੈ ਚੁਆਈ ਫਿਰ ਕੀ ਕੀਤੀ ਇਹਦੀ ਅਸਲਾਮੁਅਲੈਕੁਮ ਸਜਣੋ ਤੇ ਬੇਲੀਓ ਉਮੀਦ ਕਰਨਾ ਕਿ ਸਾਰੇ ਦੋਸਤ ਅਹਿਬਾਬ ਅੱਲਾਹ ਪਾਕ ਦੇ ਫਜ਼ਲ ਤੇ ਕਰਮ ਦੇ ਨਾਲ ਹੈਰੀਅਤ ਨਾਲ ਹੁੰਦੇ ਅੱਜ ਦਿਨ ਜੀ ਬੁੱਧ ਦਾ ਤੇ ਇਸ ਟਾਈਮ ਸਿਆਲਕੋਟ ਦੇ ਨਾਮਵਰ ਮਸ਼ਹੂਰ ਵਪਾਰੀ ਤੇ ਨੀਲੀ ਦੇ ਸ਼ਿਕਾਰੀ ਮੁਹੰਮਦ ਇਮਰਾਨ ਸਾਹਿਬ ਦੇ ਡੇਰੇ ਤੇ ਮੌਜੂਦ ਹਾਂ ਤੇ ਮਾਸ਼ਾਅੱਲਾ ਜੀ ਭਾਈ ਇਮਰਾਨ ਸਾਹਿਬ ਹਮੇਸ਼ਾ ਦੀ ਤਰ੍ਹਾਂ ਮਿਹਨਤ ਕਰਕੇ ਦੋਸਤਾਂ ਵਾਸਤੇ ਤਿੰਨ ਖੂਬਸੂਰਤ ਗਾਵਾਂ ਇਸ ਤੋਂ ਇਲਾਵਾ 6 ਖੂਬਸੂਰਤ ਅਸਲੀ ਤੇ ਨਸਲੀ ਪਿਓਰ ਨੀਲੀ ਦੀਆਂ ਝੋਟੀਆਂ ਲੈ ਕੇ ਆਏ ਨੇ ਤੇ ਮਾਸ਼ਾਅੱਲਾ ਜੀ ਅੱਜ ਦੀ ਐਸ ਜੀ ਓ 'ਚ 16-17 ਕਿਲੋ ਦੁੱਧ ਵਾਲੇ ਜਾਨਵਰ ਵੀ ਮੌਜੂਦ ਨੇ ਕਮ ਅਜ਼ ਕਮ ਕੀਮਤ ਹੈ ਜੀ 2,35,000 ਸਾਰੇ ਜਾਨਵਰਾਂ ਦੀ ਤਸੱਲੀ ਕਰਵਾਉਂਦੇ ਆ ਤੇ ਇਹਨਾਂ ਦਾ ਜਿਹੜਾ ਪਿਆਰ ਮੁਹੱਬਤ ਵਾਲਾ ਜਾਇਜ਼ ਮੁਨਾਸਬ ਰੇਟ ਹੈ ਉਹ ਵੀ ਬਲੋਕ ਕਰਨੇ ਆ ਸਾਰੇ ਦੋਸਤਾਂ ਦੀ ਗੁਜ਼ਾਰਿਸ਼ ਹੈ ਜੀ ਵੀਡੀਓ ਨੂੰ ਮੁਕੰਮਲ ਲਾਜ਼ਮੀ ਵੇਖਣਾ ਤੇ ਕਮੈਂਟ ਕਰਕੇ ਆਪਣੀ رائے ਦਾ ਇਜ਼ਹਾਰ ਵੀ ਕਰਨਾ ਭਾਈ ਇਮਰਾਨ ਸਾਹਿਬ ਆਓ ਜੀ ਸਾਹਮਣੇ ਜੀ ਅਸਲਾਮੁ ਅਲੈਕੁਮ ਵਾਲੇਕੁਮ ਸਲਾਮ ਕੀ ਹਾਲ ਭਾਈ ਸਾਹਿਬ ਜੀ ਅੱਲਾਹ ਪਾਕ ਦਾ ਬੜਾ ਸ਼ੁਕਰ ਹੋ ਦੀ ਜ਼ਾਤ ਦਾ ਬੜਾ ਕਰਮ ਹੈ ਸ਼ੌਕਾ ਚੱਕਰਾਂ ਦੇ ਮਾਲ ਅੱਜ ਵੀ ਚੰਗਾ ਮਾਸ਼ਾਅੱਲਾ ਜੀ ਪਿਛਲੀ ਵੀਡੀਓ ਵੀ ਦੋਸਤਾਂ ਨੇ ਕਾਫੀ ਪਸੰਦ ਕੀਤੀ ਹੈ ਦੋਸਤਾਂ ਨੂੰ ਫਿਰ ਆਪਣਾ ਤੇ ਆਪਣੇ ਡੇਰੇ ਦਾ ਵੀ ਮੁਕੰਮਲ ਤਾਰਫ ਕਰਵਾ ਦਿਓ ਭਾਜੀ ਜ਼ਿਲ੍ਹਾ ਸਿਆਲਕੋਟ ਤਹਿਸੀਲ ਪਸਰੂਲ ਖਾਸ ਪਿੰਡ ਮਸ਼ਹੂਰ ਸੋ ਮੰਡੀ ਮਾਸ਼ਾਅੱਲਾ ਠੀਕ ਹੈ ਜੀ ਤੇ ਅਗਲੀ ਗੱਲ ਵੀ ਦੱਛੜੀ ਕਿੰਗਰਾ ਜ਼ਫਰਵਾਲ ਚਿਮਿੰਡੇ ਦੇ ਸੈਂਟਰ ਦੇ ਵਿੱਚ 7-7 ਕਿਲੋਮੀਟਰ ਚਾਰ ਸ਼ਵੇਰ ਮਾਸ਼ਾਅੱਲਾ ਜੀ ਖੜਾ ਕੇ ਅੱਜ ਵੀ ਇਨਸ਼ਾਅੱਲਾ ਅੱਲਾ ਦੇ ਫਜ਼ਲ ਕਰਮ ਨਾਲ ਈਦ ਤੋਂ ਫੌਰਨ ਬਾਅਦ ਜਿਹੜੀ ਵੀਡੀਓ ਬਣੀ ਹੈ ਨਾ ਅੱਜ ਵੀ 400 ਹੋਣੀ ਚਾਹੀਦੀ ਇਨਸ਼ਾਅੱਲਾ ਅੱਲਾ ਦੇ ਫਜ਼ਲ ਕਰਮ ਆਓ ਜੀ ਭਾਈ ਬੱਬਲੂ ਸਾਹਿਬ ਮੱਝਾਂ ਨੂੰ ਸ਼ੁਰੂ ਕਰ ਲਈਏ ਮੱਝਾਂ ਨੂੰ ਸ਼ੁਰੂ ਲਿਆਓ ਭਾਈ ਨੰਬਰ 1 ਇੱਕ ਮਿੰਟ ਖੋਲੋ ਯਾਰ ਤੁਸੀਂ ਨਹੀਂ ਜਿਹੜੇ ਭਰਾ ਸਾਡੇ ਕੋਲ ਮਾਲ ਲੈਂਦੇ ਨੇ ਜਿਹੜੇ ਰਾਬਤਾ ਕਰਦੇ ਨੇ ਉਹ ਲੋਕੀ ਪੁੱਛਦੇ ਨੇ ਥਾਣਾ ਵੱਲੋਂ ਥਾਣਾ ਥਾਣ ਸਾਫ਼ ਹੋਣੀ ਹੈ ਉਹ ਮੇਰਾ ਵੀਰ ਜੇ ਕਿਸੇ ਦੇ ਘਰ ਜਾ ਕੇ ਵੀ ਥਾਣ ਦੇ ਵਿੱਚ 19-20 ਦਾ ਫਰਕ ਨਿਕਲੇ ਨਾ ਆਉਣ ਜਾਣ ਦਾ ਕਿਰਾਇਆ ਦੇ ਕੇ ਮੈਂ ਹੀ ਵਾਪਸ ਲਿਆਵਾਂਗਾ ਤੇ ਡਬਲ ਪੈਸੇ ਵਾਪਸ ਲਿਆ ਕਿੰਨੇ ਦਿਨ ਸਿੱਧਾ ਭਾਅ ਜੀ ਇੱਕ ਜਿਹੜੇ ਡੰਗ ਜਾ ਕੇ ਨਾ ਪਾਸ ਨਹੀਂ ਜਿੰਨੀ ਦੇਰ ਕਰਨੀ ਆ ਬਿਲਕੁਲ ਜਿੰਨੀ ਦੇਰ ਪਾਸ ਨਹੀਂ ਕਰਨੀ ਅੱਜ ਗਈ ਉਹਨਾਂ ਚੋਲੀ ਤੇ ਤੀਸਰੇ ਚੌਥੇ ਦਿਨ ਕਹਿੰਦੇ ਜੀ ਕਿ ਥਾਣ ਤੇ ਇਸ਼ੂ ਹੋਵੇ ਜਿੰਨੀ ਦੇਰ ਉਹਨਾਂ ਪਾਸ ਨਹੀਂ ਕਰਨੀ ਜੀ ਠੀਕ ਹੈ ਬਾਕੀ ਜਿਹੜਾ ਬੰਦਾ ਜਾਂਦਾ ਛੱਡ ਕੇ ਆਉਂਦਾ ਮਿਸਾਲ ਦੇ ਤੌਰ 'ਤੇ ਆਪ ਹੀ ਆ ਗਏ ਤਾਂ ਫਿਰ ਗੱਲ ਹੀ ਮੁੱਕ ਗਈ ਨਾ ਬੰਦਾ ਜਾਂਦਾ ਜਾ ਕੇ ਪਾਸ ਕਰਾ ਕੇ ਆਉਂਦਾ ਵੀਰ ਠੀਕ ਹੈ ਪਾਸ ਹੁਣ ਤਾਂ ਕੋਈ ਮਾਲ ਹੈ ਮੇਰਾ ਵੀਰ ਅੱਲਾ ਦੇ ਕੰਮ ਨੇ ਸ਼ਾਮ ਦਾ ਨਹੀਂ ਪਤਾ ਕੀ ਹੋਣਾ ਆਪਣਾ ਨਹੀਂ ਪਤਾ ਜੀ ਬਿਹਤਰ ਹੋ ਗਿਆ ਆਓ ਜੀ ਭਾਈ ਲੈ ਕੇ ਮਾਸ਼ਾਅੱਲਾ ਜੀ ਨੰਬਰ ਆ ਗਈ ਹੈ ਕਿਤੇ ਹਲਕਾ ਜਿਹਾ ਟੁਰਨਾ ਜੀ ਭਾਈ ਇਮਰਾਨ ਸਾਹਿਬ ਕਿੰਨਵਾਂ ਸੁਬਾ ਸੂਈ ਹੈ ਭਾਈ ਦੂਸਰਾ ਸੁਬਾ ਸੂਈ ਹੈ ਤੇ ਰਾਤ ਦੀ ਸੂਈ ਰਾਤ ਦੀ ਸੂਈ ਹੈ ਪੂਰੀ ਪਹਿਲਵਾਨ ਚੀਜ਼ ਦਾ ਲਿਬਾਸ ਵੀ ਚੰਗਾ ਕੀਤਾ ਰਾਤ ਦੀ ਸੂਈ ਹੈ ਚੁਆਈ ਫਿਰ ਕੀ ਕੀਤੀ ਇਹਦੀ ਇਹ ਰਾਤੀ ਯਾਨੀ ਇੱਕ ਹੀ ਸਮਝੋ ਕੀਤੀ ਹੈ ਦੋ ਵਾਰੀ ਕਰਕੇ ਠੀਕ ਹੈ ਪਹਿਲੀ ਚੁਆਈ ਜੀ ਕਿੰਨੀ ਕੁ ਬੋਲੀ ਕੱਢੀ ਹੈ ਭਾਈ ਫਰਾਜ਼ ਅੱਲਾ ਨੇ ਝੂਠ ਨਾ ਭਰਵਾਏ ਜੀ ਜੀ ਤੇ ਇਹ ਬਾਲਟੀ ਭਰ ਕੇ ਚੁਆਈ ਕੀ ਗਿਆ ਬੋਲਾ ਛੋਇਆ ਦੇ ਸਾਹ ਅੱਛਾ ਇਹ ਬਾਲਟੀ ਫੁੱਲ ਭਰੀ ਹੈ ਮਾਸ਼ਾਅੱਲਾ ਇਹਦੇ ਵਿੱਚ ਕੰਮ ਤੋਂ ਕੰਮ 15-16 ਦਿਨ ਬੋਲੀ ਪੈਂਦਾ ਠੀਕ ਹੈ ਠੀਕ ਹੈ ਝੱਗ ਸਾਨੇ ਫੁੱਲ ਭਰੀ ਹੈ ਜੀ ਬਿਹਤਰ ਹੋ ਗਿਆ ਜ਼ਿੰਦਾਬਾਦ ਜਾ ਕੀ ਪਿੱਛੇ ਦੇ ਇਹਦੇ ਪਿੱਛੇ ਆ ਭਾਈ ਫਰਾਜ਼ ਕੱਟਾ ਦੇ ਲੈ ਲੈ ਭਾਈ ਕੱਚਾ ਨਾੜੂ ਰਾਤ ਦਾ ਹੀ ਹੈ ਸਾ ਚੱਕਰ ਆ ਕੱਚਾ ਨਾੜੂ ਵੀ ਦੋਸਤ ਵੇਖ ਲੈਣਾ ਪਿੱਛੇ ਦੇ ਕੱਟਾ ਮਾਸ਼ਾਅੱਲਾ ਜੀ ਠੀਕ ਹੈ ਭਾਈ ਬਬਲੂ ਹਲਕੀ ਜੀ ਢੋਰ ਕੇ ਲਿਆਉਣੀ ਹੈ ਇੰਜ ਨਹੀਂ ਜ਼ਰਾ ਮਿਹਰਬਾਨੀ ਕਰੇ ਮਾਸ਼ਾਅੱਲਾ ਜੀ ਨੰਬਰ 1 ਤੇ ਚੈੱਕ ਕਰਵਾਉਂਦੇ ਆ ਫਿਰ ਰਾਤ ਦੀ ਸੂਈ ਹੈ ਪਹਿਲੀ ਚੋਈ ਚ ਭਾਈ ਰਮਜ਼ਾਦ ਕੀ ਜੀ ਜਿੰਨੀ ਕੁ ਬੋਲੀ ਕੱਢੀ ਪਿੱਛੇ ਦੇ ਕੱਟਾ ਵੇ ਲਿਬਾਸ ਹੁਣੀ ਸੋਹਣਾ ਕੀਤਾ ਮਾਸ਼ਾਅੱਲਾ ਜੀ ਲਿਬਾਸ ਸੋਹਣਾ ਰੱਖ ਦਈਏ ਸੋਹਾ ਕਿਨਵਾ ਭਾਈ ਇਮਰਾਨ ਸਾਹਿਬ ਦਾ ਸੋਹਾ ਦੂਸਰਾ ਪੁੱਠਾ ਵੀ ਦੋਸਤਾਂ ਵੇਖ ਲੈਣਾ ਭਾਈ ਲਿਆਓ ਜ਼ਰਾ ਪਰਤਾ ਕੇ ਮਾਸ਼ਾਅੱਲਾ ਜੀ ਬਾਡੀ ਸਕੋਰ ਚੰਗਾ ਥਾਣ ਵੀ ਸੋਹਣੇ ਪਾਵਰਫੁਲ ਲੱਗੇ ਨੇ ਚਿਹਰਾ ਵੀ ਦੋਸਤਾਂ ਚੈੱਕ ਕਰਵਾ ਦਿੰਦੇ ਆ ਬਿੱਲੀਆਂ ਅੱਖਾਂ ਨੇ ਦੋਵਾਂ ਅੱਖਾਂ ਦੀ ਰੰਗਤ ਵੀ ਸੇਮ ਹੈ ਲੈ ਚਲੋ ਭਾਈ ਬਬਲੂ ਸਾਹਿਬ ਮਾਸ਼ਾਅੱਲਾ ਜੀ ਸ਼ਾਨਦਾਰ ਚੀਜ਼ ਹੈ ਤੇ ਥਾਣਦਾਰਾ ਦੋਸਤਾਂ ਨੂੰ ਸਾਈਡ ਵੀ ਚੈੱਕ ਕਰਵਾ ਦਿੰਦੇ ਜੀ ਭਾਈ ਇਮਰਾਨ ਸਾਹਿਬ ਕੀ ਰੇਟ ਜੀ ਜਿਹੜਾ ਥਾਣੇ ਏਡੀਆਂ ਦੀ ਚੋਣ ਆਏਗੀ ਮੈਂ ਠੀਕ ਹੈ ਲਾਓ ਜੀ ਰੇਟ ਵੀ ਦੱਸਾਂਗੇ ਭਾਈ ਫਰਾਜ਼ ਸਿਰਫ 4,65,000 ਰੁਪਇਆ ਮੁੱਲੇ ਦਾ 4,65,000 ਜੀ ਬਿਹਤਰ ਹੋ ਗਿਆ ਨੰਬਰ 1 ਤੇ ਚੈੱਕ ਕਰਵਾਈਏ ਕੀਮਤ ਡਿਮਾਂਡ
4 ਲੱਖ ਤੇ 65 ਹਜ਼ਾਰ ਪੁੱਠਾ ਦੋਸਤਾਂ ਫਿਰ ਵੇਖ ਲੈਣਾ। ਮਾਸ਼ਾਅੱਲਾ ਜੀ ਜਸਾਮਤ ਵੀ ਦੋਸਤਾਂ ਚੈੱਕ ਕਰਵਾ ਦਿੰਦੇ ਆ ਕਿ ਬਾਈ ਲਓ ਜੀ ਨੰਬਰ ਦਵਾ ਲਈ ਲੰਮੇ ਰੱਖ ਲੈ ਰਹੇ ਰੱਸੀ ਦੀ ਕਰਕੇ ਕਦ ਆ ਵਾਰੇ ਹਾਈਟ ਦੋਸਤਾਂ ਵੇਖਣੀ ਮਾਸ਼ਾਅੱਲਾ ਜੀ ਜਸਾਮਤ ਵੀ ਆ ਰਹੀ ਕਿੰਨਵਾਂ ਸੁਆ ਜੀ ਦਾ ਸੁਆ ਦੂਸਰਾ ਭਾਈ ਫਰਾ ਸੁਆ ਦੂਸਰਾ ਬਿੱਲੀਆਂ ਅੱਖਾਂ ਬਾਅਦ ਲਈ ਕੋ ਨਹੀਂ ਹੈਗਾ ਜੀ ਬਿਹਤਰ ਹੋ ਗਿਆ ਦੋਵਾਂ ਅੱਖਾਂ ਦੀ ਰੰਗਤ ਵੀ ਸੇਮ ਹੈ ਹਾਈਟ ਚੰਗੀ ਹੈ ਕਦ ਆ ਵਾਰੇ ਮਾਸ਼ਾਅੱਲਾ ਜੀ ਹਲਕਾ ਜਿਹਾ ਟੋਰਿਓ ਜੀ ਥਣ ਸੋਹਣੇ ਮੁੱਠੀ ਚੌਵਾਂ ਥਣਾਂ ਦਾ ਸਾਈਜ਼ ਵੀ ਤਕਰੀਬਨ ਬਰਾਬਰ ਹੈ ਜੀ ਕਿੱਦਾਂ ਦੀ ਸੂਈ ਹੈ ਭਾਈ ਇਮਰਾਨ ਸਾਹਿਬ ਭਾਈ ਫਰਾਜ਼ ਹੋ ਗਏ ਇਹਨਾਂ ਕੋਲ 7-8 ਦਿਨ ਹੋ ਗਏ ਨੇ ਮਾਸ਼ਾਅੱਲਾ ਜੀ ਲਿਬਾਸ ਵੀ ਦੋਸਤਾਂ ਵੇਖਣਾ ਵੇ ਦੁੱਧ ਕਿੰਨਾ ਕਿਹਦੇ ਕੋਲ ਦੁੱਧ ਭਾਈ ਫਰਾਜ਼ ਇਹਦੇ ਕੋਲ ਹੋਏਗਾ ਗਰੰਟੀ ਨਾਲ 12 ਤੋਂ 13 ਸਿਰ ਦੋਵਾਂ ਟਾਈਮਾਂ ਦਾ ਟੋਟਲ ਜਿਹੜਾ ਮੌਜੂਦਾ ਦੁੱਧ ਹੈ 12 ਤੋਂ 13 ਕਿਲੋ ਜਾ ਕੀ ਪਿੱਛੇ ਦੇ ਇਹਦੇ ਪਿੱਛੇ ਆ ਕੱਟੀ ਹੈ ਭਾਈ ਫਰਾਜ਼ ਇਹ ਪਿੱਛੇ ਦੇ ਕੱਟੀ ਮਾਸ਼ਾਅੱਲਾ ਜੀ ਜਾ ਕੇ ਦੋਸਤਾਂ ਵੇਖਣਾ ਜੀ ਖੂਬਸੂਰਤ ਚੀਜ਼ ਲਿਆਓ ਭਾਈ ਜਾਨ ਹਲਕਾ ਜਿਹਾ ਟੋਰ ਕੇ ਲਿਆਉਣਾ ਬਾਡੀ ਸਕੋਰ ਚੰਗਾ ਵੇ ਕੱਦ ਆ ਵਰੇ ਹਾਈਟ ਸੋਹਣੀ ਹੈ ਦੁੱਧ ਦੋਵਾਂ ਟਾਈਮਾਂ ਦਾ ਟੋਟਲ ਬੱਚੇ ਸਮੇਤ 12 ਤੋਂ 13 ਕਿਲੋ ਮਾਸ਼ਾਅੱਲਾ ਜੀ ਧੁਨੀ ਦਾ ਵੀ ਨਿਸ਼ਾਨ ਹੈ ਜਿਸਾਮਤ ਵੱਡੀ ਹੈ ਲਿਆਓ ਭਾਈ ਪਰਤਾ ਕੇ ਲੰਮੀ ਟੋਰ ਕੇ ਲਿਆਓ ਜੀ ਦਿਨ ਤਕਰੀਬਨ 6 ਤੋਂ 7 ਵਜੇ ਸੁਣਿਆ ਕਰਮ ਵਾਲੀ ਆ ਜਦੋਂ ਉਹਨੇ ਪਿੱਛੇ ਦੇ ਕੱਟੀ ਮਾਸ਼ਾਅੱਲਾ ਲੋ ਜੀ ਦੋਸਤੋ ਥਣ ਫਿਰ ਵੇਖਣੇ ਨੇ ਮਾਸ਼ਾਅੱਲਾ ਜੀ ਭਾਈ ਇਮਰਾਨ ਸਾਹਿਬ ਕੀ ਰੇਟ ਨੇ ਝੋਟੀ ਨੰਬਰ ਭਾਈ ਫਰਾਜ਼ ਇਹਦਾ ਵੀ ਰੇਟ ਦੋ ਲਾ ਹੈ 4,65,000 ਰੁਪਇਆ ਵੀ ਬਲਕਿ 4,60,000 ਰੁਪਇਆ ਦਾ ਰੇਟ 4,60,000 ਹਾਂਜੀ ਜੀ ਬਿਹਤਰ ਹੋ ਗਿਆ ਮਾਸ਼ਾਅੱਲਾ ਜੀ ਅੱਟਾਂ ਨੇ ਲੈ ਸੁੱਟਣੀਆਂ ਨੇ ਆਈਏ ਕਿਸੇ ਵੀ ਅੱਟ ਨੇ ਇਹ ਰਾਤ ਦੀ ਸੂਈ ਜੇ ਉਹਨਾਂ ਚ ਵੀ ਕਿਸੇ ਦੀ ਸੁੱਟੀ ਅੱਟ ਜੀ ਬਿਹਤਰ ਹੋ ਗਿਆ ਕਿ ਭਾਈ ਲਓ ਜੀ ਨੰਬਰ 3 ਵਾਲੇ ਅੱਗੇ ਆ ਗਈ ਮਾਸ਼ਾਅੱਲਾ ਜੀ ਨੰਬਰ 3 ਤੇ ਪਹਿਲਨ ਝੋਟੀ ਹੈ ਜੀ ਹਾਂਜੀ ਪਹਿਲਨ ਸ਼ਾਨਦਾਰ ਪਹਿਲਨ 6 ਦਾਨ ਦੇ ਸ਼ਾਨਦਾਰ ਪਹਿਲਨ ਨੇ ਭਾਈ ਇਹਦਾ ਜਰਾ ਸਾਹਮਣੇ ਕਰਿਓ ਜੀ ਬਿੱਲੀਆਂ ਅੱਖਾਂ ਨੇ ਬੱਗੀ ਮੋਛੇ ਦੋਵਾਂ ਅੱਖਾਂ ਦੀ ਰੰਗਤ ਵੀ ਸੇਮ ਹੈ ਇਹ ਵੀ 5 ਕਿਲਿਆਂ ਨੇ 5 ਕਿਲਿਆਂ ਅਗਲੇ ਪੈਰ ਵੀ ਤੂੰ ਚੇਨ ਹੈ ਮਾਸ਼ਾਅੱਲਾ ਜੀ ਪਿਛਲੇ ਵੀ ਤੂੰ ਚੇਨ ਹੈ ਇਹ ਵੀ 5 ਕਿਲਿਆਂ ਟੋਰੇ ਭਾਈ ਜਾਨ ਛਿੱਗੀ ਹੈ ਦਵਾਨਾ ਵੀ ਡੱਬਾ ਲੈ ਤੂੰ ਨੀਆਂ ਵੀ ਨਾ ਹੁੰਦੇ ਬਰਾਬਰ ਹੀ ਹੈ ਸੂਈ ਹੈ ਭਾਈ ਇਮਰਾਨ ਸਾਹਿਬ ਅਭੀ ਭਾਈ ਫਰਾਜ਼ 10 ਦਿਨ ਸੂਈ ਹੋ ਗਏ ਨੇ ਪਿੱਛੇ ਕੱਟੀ ਹੈ ਪਿੱਛੇ ਦੇ ਕੱਟੀ ਕਰਮ ਵਾਲੀ ਆ ਵੀ ਦੋ ਨੇ ਦਿਨ ਤਕਰੀਬਨ ਉਹਨੂੰ 10 ਕੋ ਗਏ ਨੇ ਦੁੱਧ ਕਿੰਨਾ ਕੁ ਦੇ ਰਹੀ ਹੈ ਦੁੱਧ 12 ਸਿਰ ਦੀ ਗਰੰਟੀ ਹੋਏਗੀ ਭਾਈ ਫਰਾਜ਼ ਦੁੱਧ ਦੋਵਾਂ ਟਾਈਮਾਂ ਦਾ ਭਾਈ ਇੱਥੇ ਲੰਮੀ ਕਰਨੀ ਜ਼ਰਾ ਸਵਾ ਪਹਿਲਾ ਵੇ ਦਿਨ ਤਕਰੀਬਨ 10 ਕੋ ਗਏ ਨੇ ਇਹ ਵੀ 5 ਕਿਲਿਆਂ ਨੇ ਖੂਬਸੂਰਤ ਪਹਿਲਨ ਝੋਟੀ ਹੈ ਬਾਡੀ ਸਕੋਰ ਚੰਗਾ ਮਾਸ਼ਾਅੱਲਾ ਜੀ ਦੁੱਧ ਕਿੰਨਾ ਦੱਸਿਆ 12 ਕਿਲੋ ਜਾ ਕੀ ਪਿੱਛੇ ਕੱਟੀ ਇਹ ਜੀ ਕੱਟੀ ਹੈ ਜੀ ਇਹ ਪਿੱਛੇ ਦੇ ਕੱਟੀ ਮਾਸ਼ਾਅੱਲਾ ਜੀ ਕੱਟੀ ਵੀ 5 ਕਿਲਿਆਂ ਨੇ ਅਗਲੇ ਪੈਰ ਵੀ ਤੂੰ ਚੇ ਨੇ ਪਿਛਲੇ ਵੀ ਤੂੰ ਚੇ ਨੇ ਲਿਆਓ ਜੀ ਭਾਈ ਬਬਲੂ ਸਾਹਿਬ ਨੂੰ ਜ਼ਰਾ ਲੰਮੀ ਟੋਰ ਕੇ ਖੜੇ ਮਾਸ਼ਾਅੱਲਾ ਜੀ ਹਾਈਟ ਦੋਸਤਾਂ ਫਿਰ ਵੇਖਣੀ ਹਾਂ ਦੋਸਤਾਂ ਨੂੰ ਸੈਲਫੀ ਵੀ ਚੈੱਕ ਕਰਵਾ ਦਿੰਦੇ ਹਾਂ ਦੁੱਧ ਦੋਵਾਂ ਟਾਈਮਾਂ ਦਾ ਟੋਟਲ ਬੱਚੇ ਸਮੇਤ 12 ਕਿਲੋ ਜੀ ਭਾਈ ਇਮਰਾਨ ਸਾਹਿਬ ਕੀ ਰੇਟ ਹੈ ਜੀ ਜਿਹੜੇ ਭਰਾ ਨੂੰ ਚੰਗੀ ਲੱਗੇਗੀ ਪੂਰੇ 5 ਲੱਖ ਦੀ ਰੇਟ ਪੱਕੇ ਪੱਕੇ ਲਾਣ ਦੇ ਵੀਰਾ ਪੂਰੇ 5 ਦੀ ਪੂਰੇ 5 5 ਦਾ ਸਿਰ ਵੱਡੋ ਹੁੰਦਾ ਥੋੜਾ ਜਿਹਾ 4.95 ਹੋ ਗਿਆ ਵੀਰਾ 4.95 ਜੀ ਬਿਹਤਰ ਹੋ ਗਿਆ ਨੰਬਰ 3 ਤੇ ਚੈੱਕ ਕਰਵਾਈਏ ਕੀਮਤ ਡਿਮਾਂਡ 4,95,000 ਇਹਨੇ ਵੀ ਟਾਲੇ ਸੁਣੀ ਹੈ ਇਹਨੇ ਵੀ ਸੁਣੀ ਹੈ ਠੀਕ ਹੈ ਕਿ ਭਾਈ ਲਿਆਓ ਜੀ ਨੰਬਰ 4 ਵਾਲੀ ਅੱਗੇ ਆ ਗਈ ਮਾਸ਼ਾਅੱਲਾ ਜੀ ਨੰਬਰ 4 ਤੇ ਇਹ ਵੀ ਭਾਈ ਫਰਾਜ਼ ਦੂਜਿਆਂ ਦੇ ਦੁੱਧ 15 ਕਿਲੋ ਦੀ ਗਾਰੰਟੀ ਦੇਣੀ ਹੈ ਸੁਵਾ ਦੂਸਰਾ ਵੇ ਦੁੱਧ 15 ਕਿਲੋ ਦੀ ਗਾਰੰਟੀ ਹੈ ਸਵੇਰੇ ਤਬੂੜੀਆਂ ਲੜ ਗਈਆਂ ਜੇ ਦੋ ਇਹਨੂੰ ਅੱਜ ਦੋਵਾਂ ਖਾਂਦੇ ਕੀ ਇੱਕ ਤੇ ਇੱਕ ਤੇ ਲੜੀਆਂ ਆ ਸਾਈਡ ਤੇ ਆ ਉਰਲੀ ਸਾਈਡ ਤੇ ਹਾਂਜੀ ਚਲੋ ਕੋਈ ਨਹੀਂ ਆ ਤਬੂੜੀਆਂ ਦਾ ਖੱਗਾ ਛੇੜ ਬੈਠੇ ਆ ਤੁਸੀਂ ਆਪ ਹੀ ਛੇੜਿਆ ਬਸ ਜਾਨ ਮਿਲ ਗਈ ਛੇੜ ਗਿਆ ਨਾ ਕਿਸੇ ਤਰੀਕੇ ਕਿਦਾਂ ਦੀ ਸੂਈ ਹੈ ਭਾਈ ਇਮਰਾਨ ਸਾਹਿਬ ਸੂਈ ਤਕਰੀਬਨ ਹੋਏਗੀ ਜੀ 6-7 ਦਿਨ 7 ਕ ਦਿਨ ਹੋ ਗਏ ਨੇ ਸੁਵਾ ਦੂਸਰਾ ਵੇ ਦੁੱਧ ਦੋਵਾਂ ਟਾਈਮਾਂ ਦਾ ਟੋਟਲ ਬੱਚੇ ਸਮੇਤ 15 ਕਿਲੋ ਨੰਬਰ 4 ਦੇ ਚੈੱਕ ਕਰਵਾਉਣੇ ਬੱਬਲੂ ਸਾਹਿਬ ਜਰਾ ਸਿੱਧੀ ਕਰੋ ਹੱਥੇ ਆਓ ਜਰਾ ਆਪਣੀ ਜਗ੍ਹਾ ਤੇ ਜਾ ਕੀ ਪਿੱਛੇ ਦੇ ਉਹ ਕੱਟਾ ਭਾਈ ਫਰਾਜ਼ ਐਂਡ ਵਾਲਾ ਹਾਂਜੀ ਐਂਡ ਵਾਲਾ ਇਹ ਪਿੱਛੇ ਐਂਡ ਵਾਲਾ ਕੱਟਾ ਕੱਟਾ ਵੀ 5 ਕਿਲਿਆਂ ਨੇ ਕੱਟਾ ਵੀ 5 ਮਾਸ਼ਾਅੱਲਾ ਜੀ ਅੱਜ 5 ਕਿਲਿਆਂ ਜਾਨਵਰ ਵਾਵਾ ਇਕੱਠੇ ਕੀਤੇ ਨੇ ਤੁਸੀਂ ਛੋਟੀ ਨੰਬਰ 4 ਇਹ ਬਰੀਕ ਚਮੜੀ ਹੈ ਰਵੇਲ ਦੀ ਕਾਫੀ ਹੈ ਕੈਮਰੇ 'ਚ ਮੁਕੰਮਲ ਨਜ਼ਰ ਆ ਰਹੀ ਹੈ ਕਾਲੀਆਂ ਅੱਖਾਂ ਨੇ ਚਿਹਰਾ ਵੀ ਦੋਸਤਾਂ ਵੇਖ ਲੈਣਾ ਦੋਵਾਂ ਅੱਖਾਂ ਦੀ ਰੰਗਤ ਵੀ ਸੇਮ ਹੈ ਭਾਈ ਟੋਰੇ ਜੀ ਕੋਲੀ ਅਤੇ ਧੁਨੀ ਨਾ ਹੁੰਦੇ ਬਰਾਬਰ ਥਾਣੀ ਮਾਸ਼ਾਅੱਲਾ ਜੀ ਦੋਸਤਾਂ ਵੇਖ ਲੈਣੇ ਨੇ ਦਿਨ ਤਕਰੀਬਨ 7 ਕੁ ਦੱਸੇ ਜੇ ਹਾਂਜੀ 7 ਕੁ ਦਿਨ ਲੈ ਚਲੋ ਭਾਈ ਜਾਨ ਲੰਮੀ ਟੋਰ ਕੇ ਲੈ ਚਲੋ ਜੀ ਭਾਈ ਇਮਰਾਨ ਸਾਹਿਬ ਕੀ ਰੇਟ ਹੈ ਜੀ ਝੋਟੀ ਨੰਬਰ 4 ਭਾਈ ਫਰਾਜ਼ ਜੀ ਜਿਹੜੇ ਭਰਾ ਨੂੰ ਚੰਗੀ ਲੱਗੇਗੀ 4,45,000 ਦੀ 15 ਕਿਲੋ ਦੁੱਧ ਲਿਆਓ ਭਾਈ ਬਤਾ ਕੇ ਕੀਮਤ 4,45,000 ਜੀ ਬਿਹਤਰ ਹੋ ਗਿਆ
ਦੁੱਧ 15 ਕਿਲੋ ਸੋਆ ਦੂਸਰਾ ਨੰਬਰ 4 ਤੇ ਚੈੱਕ ਕਰਵਾਈਏ ਤੇ ਕੀਮਤ 4,45,000। ਅੱਗੇ ਭਾਈ ਲਿਆਓ ਜੀ ਨੰਬਰ 5 ਵਾਲੀ, ਅੱਗੇ ਆ ਗਈ ਮਾਸ਼ਾ ਜੀ ਨੰਬਰ 5 ਦੀ। ਅੱਜ ਦੀ ਵੀਡੀਓ ਦੀ ਪਹਿਲਵਾਨ ਇਹ ਝੋਟੀ ਦਾ ਰੱਖਣਾ ਸਹੀ ਤਰੀਕੇ ਨਾਲ ਪੂਰੀ ਤਸੱਲੀ ਨਾਲ। ਅੱਜ ਭਾਈ ਜਰਾ ਲੰਮੀ ਕਰੋ, ਸ਼ੌਕੀਆ ਬੰਦੇ ਨੇ ਲੈਣੀ ਹੈ ਜਿਹਨੂੰ ਪੂਰੀ ਪਛਾਣ ਹੈ ਝੋਟੀ ਦੀ। ਸ਼ੌਕੀਆ ਬ੍ਰਾਂਡ ਜਾਨਵਰ ਹੈ ਭਾਈ ਖਿਲਾਰੇ ਉੱਥੇ ਮਾਸ਼ਾ ਜੀ ਨੰਬਰ ਆ ਗਈ ਹੈ 5 ਤੇ ਪੂਰੀ ਪਹਿਲਵਾਨ ਕਾਦਾਵਰ ਹੈ ਵੀ ਨੂੰ ਆਪ ਚੀਜ਼ ਬਾਡੀ ਸਕੋਰ ਵੀ ਚੰਗਾ ਚਿਹਰਾ ਵੀ ਦੋਸਤਾਂ ਵੇਖ ਲੈਣਾ ਮਾਸ਼ਾਲਾ ਜੀ। ਸੂਈ ਹੈ ਭਾਈ ਇਮਰਾਨ ਸਾਹਿਬ ਵੀ ਤਿਆਰ ਹੈ ਤਿਆਰ ਹੈ ਗੱਬਣ ਹੈ ਮਾਸ਼ਾਲਾ ਜੀ। ਸੁਬਾਹ ਕਿਨਵਾ ਨੇ ਸੋਣਾ ਜੀ? ਸੁਬਾਹ ਹੈ ਦੂਸਰਾ ਸੋਣਾ ਗਰੰਟੀ ਨਾਲ ਜੀਰਾ, ਸੁਬਾਹ ਦੂਸਰਾ ਗਰੰਟੀ ਨਾਲ। ਠੀਕ ਹੈ ਜੀ, ਜਸਾਮਤ ਕਿੱਡੀ ਹੈ ਤੂੰ ਨਹੀਂ ਦਾ ਨਿਸ਼ਾਨੀ ਨਾ ਹੁੰਦੇ ਬਰਾਬਰ ਲੈ ਚਲੋ ਭਾਈ ਜਾਨ ਜ਼ਰਾ ਟੋਰ ਕੇ। ਦਿਨ ਕਿੰਨੇ ਕੁ ਲੈ ਰਹੀ ਹੈ? ਦਿਨ ਭਾਈ ਭਰਾ ਦੇ 6-7 ਲੈ ਹੀ ਜਾਣੇ, 7 ਦਿਨ ਤਕਰੀਬਨ ਲੈਂਦੀ ਹੈ ਮਾਸ਼ਾਲਾ ਜੀ। ਅੱਜ ਦੀ ਵੀਡੀਓ ਦਾ ਬ੍ਰਾਂਡ ਹੈ ਚੰਗਾ ਚੌੜਾ ਪੁੱਠਾ ਹੋਵੇ, ਪੁੱਠਾ ਵੀ ਦੋਸਤਾਂ ਵੇਖ ਲੈਣਾ, ਟੋਰ ਵੀ ਦੋਸਤਾਂ ਚੈੱਕ ਕਰਵਾਉਂਦੇ ਹਾਂ ਪੂਰੀ ਨਵਾਬ ਚੀਜ਼ ਹੈ ਭਾਈ ਪਰਤਾ ਕੇ ਲਿਆਓ ਜ਼ਰਾ ਟੋਰ ਕੇ ਚੈੱਕ ਕਰਵਾਉਣੀ ਜੀ। ਹਾਂ ਬਿਲਕੁਲ ਜੀ, ਬਾਡੀ ਸਕੋਰ ਹੀ ਬੜਾ ਦਾ ਮਾਸ਼ਾਲਾ ਜੀ, ਵੱਡੀ ਪਹਿਲਵਾਨ ਨਵਾਬ ਚੀਜ਼ ਕਾਦਾਵਰ ਹੈ ਮਾਸ਼ਾਲਾ ਜੀ। ਥਾਣੀ ਦੋਸਤਾਂ ਚੈੱਕ ਕਰਵਾ ਦਿੰਦੇ ਹਾਂ ਧੁਨੀ ਦਾ ਵੀ ਨਿਸ਼ਾਨ ਹੀ ਹੈ। ਦਿਨ ਤਕਰੀਬਨ ਕੋਈ 6-7 ਲੈਂਦੀ ਵੀ ਸੁਬਾਹ ਦੂਸਰਾ ਲੰਮੀ ਟੋਰ ਕੇ ਭਾਈ ਖੜੇ ਹੋ ਜ਼ਰਾ। ਇਹ ਮਾਸ਼ਾਲਾ ਜੀ ਟੋਰ ਵੀ ਦੋਸਤਾਂ ਵੇਖ ਲੈਣੀ ਅਤੇ ਲਿਬਾਸ ਵੀ ਚੈੱਕ ਕਰਨਾ, ਪੂਰੀ ਪਹਿਲਵਾਨ ਜੀ ਅੱਜ ਦੀ ਵੀਡੀਓ ਦਾ ਤੋਹਫਾ ਹੀ ਹੈ। ਲਿਆਓ ਭਾਈ ਪਰਤਾ ਕੇ ਜੀ ਬਿਹਤਰ ਹੋ ਗਿਆ। ਇਹ ਗੱਬਨ ਦਾ ਰੇਟ ਹੈ 5,75,000, ਚੀਜ਼ ਨਾਮੀ ਗ੍ਰਾਮੀ ਇੱਥੋਂ ਲੈ ਕੇ ਤੇ ਧੁਨੀ ਦਾ ਵੀ ਚੱਡਾ ਕਰਦੀ ਹੈ ਮਾਸ਼ਾਅੱਲਾ ਕੀਤਾ ਹੈ ਉਹਨੇ ਲਿਬਾਸ ਹੁਣ ਵੀ ਕੀਤਾ ਸੋਹਣਾ ਮਾਸ਼ਾਅੱਲਾ ਜੀ। ਪੁੱਠਾ ਵੀ ਦੋਸਤਾਂ ਵੇਖ ਲੈਣਾ। ਅੱਗੇ ਭਾਈ ਲਿਆਓ ਜੀ ਨੰਬਰ 6 ਵਾਲੀ, ਅੱਗੇ ਆ ਗਈ ਨੰਬਰ 6। ਇਹ ਵੀ ਭਾਈ ਫਰਾਂ ਪਹਿਲਾਂ ਜੇ ਤਿਆਰ ਤਿਆਰ ਹੈ ਗੱਬਾਂ ਨੇ ਕਿੰਨੇ ਦੰਦ? ਇਹ 6 ਦੰਦ ਹੈ। ਠੀਕ ਜੀ, ਸੁਬਾਹ ਪਹਿਲਾਂ ਸੋਣਾ ਮਾਸ਼ਾਅੱਲਾ ਜੀ। ਦਿਨ ਕਿੰਨੇ ਲੈ ਰਹੀਆਂ ਦੰਦ? ਇਹ ਬਸ ਤਕਰੀਬਨ 5-4 ਹੀ ਇਹਨੇ ਵੀ ਲੈਣੇ, 4-5 ਦਿਨ ਲੈਂਦੀ ਹੈ ਭਾਈ ਮਾਸ਼ਾਅੱਲਾ ਜੀ। ਨੰਬਰ ਆ ਗਈ 6 ਤੇ ਹੈ ਵੀ ਛਗੀ ਹੈ ਨੀਲੀ ਤੇ ਬਟਨ ਵੀ ਦੋਸਤਾਂ ਵੇਖਣੇ ਨੇ। ਤੋੜ ਕੇ ਭਾਈ ਲਿਆਓ ਜ਼ਰਾ ਗੱਬਾਂ ਨੇ, ਪੁੱਠਾ ਵੀ ਦੋਸਤਾਂ ਚੈੱਕ ਕਰਵਾ ਦਿੰਦੇ ਹਾਂ। ਬਰੀਕ ਚਮੜੀ ਹੈ ਮਾਸ਼ਾਅੱਲਾ ਜੀ, ਭਾਈ ਦਾ ਚਿਹਰਾ ਸਾਹਮਣੇ ਕਰਿਓ ਜ਼ਰਾ, ਮੁਕੰਮਲ ਹੀ ਕਾਲੀ ਸਿਆਹ ਹੈ। ਨੀਲੀ ਤੇ ਬਟਨ ਵੀ ਦੋਸਤਾਂ ਵੇਖ ਲੈਣਾ। ਠੀਕ ਹੈ ਜੀ ਭਾਈ ਇਮਰਾਨ ਸਾਹਿਬ, ਕੀ ਰੇਟ ਹੈ ਜੀ ਝੋਟੀ ਨੰਬਰ 6 ਦਾ? ਜਿਹੜੇ ਭਰਾ ਨੂੰ ਚੰਗੀ ਲੱਗੇਗੀ ਨਾ ਇਹ ਵੀ 5,00,000 ਰੁਪਏ ਦੀ ਝੋਟੀ ਹੈ। ਇਹ ਵੀ 5,50,000, ਇਹ ਵੀ 4,75,000, 4,75,000। ਠੀਕ, ਉਹ 6,00,000 ਜੀ ਜੀ, ਇਹ 5,50,000, ਇਹ 5,50,000। ਲਿਆਓ ਭਾਈ ਮਾਸ਼ਾਅੱਲਾ ਜੀ 4,75,000। ਭਾਈ ਫਰਾਜ਼ ਇਹ ਝੋਟੀ ਦੋ ਜੀ, 2 ਮਹੀਆਂ ਜਿਹੜੀ ਹੈ ਉਹ ਹੀ ਜੀ ਬਾਡੀ ਸਕੋਰ ਹੀ ਬੜਾ ਦਾ ਵੱਡੀ ਸਮਝ। ਲਿਆਓ ਭਾਈ ਗਾਰ ਨੰਬਰ 1 ਲਿਆਓ। ਕਿੰਨਵਾਂ ਸਵਾਸ ਹੋਈ ਹੈ ਜੀ? ਭਾਈ ਫਰਾਜ਼ ਦੂਸਰਾ ਸੁਬਾ ਹੋਏਗਾ। ਅੱਛਾ, ਪਿੱਛੇ ਮੱਛੀ ਜੇ? ਠੀਕ ਹੈ ਠੀਕ ਹੈ। 10-11 ਕਿਲੋ ਦੁੱਧ ਹੋਏਗਾ ਵੀਰਾ ਗਰੰਟੀ ਨਾਲ, 10-11 ਕਿਲੋ ਦੁੱਧ ਦੇ ਪਿੱਛੇ ਦੇ ਬੱਚੀ ਹੈ ਸੁਆਹ ਦੁੱਧ ਤੇ ਇੱਥੋਂ ਹਿੰਦ ਚੁੱਕ ਕੇ ਇੱਥੇ ਵੀ ਕਰੇ ਉਹਦੇ ਵੀ ਜ਼ਿੰਮੇਦਾਰ ਆ ਕਿਸੇ ਦੇ ਘਰ ਜਾ ਕੇ ਇਹ ਵੀ ਸਾਊ ਵੇ। ਮੈਂ ਰੱਜ ਕੇ ਸੂਈ ਕੀ ਦੰਦੀ ਹੈ? ਸੂਈ ਪਰਸੋਂ ਦੀ, ਤੁਸੀਂ ਭਾਈ ਢੋਲ ਕੇ ਲਿਆਓ ਜ਼ਰਾ, ਪਰਸੋਂ ਦੀ ਸੂਈ ਹੈ ਬੋਲੇ ਦੇ ਵੇਲੇ। ਹਾਂਜੀ, 10-11 ਕਿਲੋ ਬੋਲਾ ਵੇ ਪਿੱਛੇ ਦੇ ਬੱਚੀ ਹੈ ਸੁਆਹ ਦੂਸਰਾ ਵੇ। ਗਰਮੀਆਂ ਦਾ ਤੋਹਫਾ, ਗਰਮੀ ਇਨਸ਼ਾਅੱਲਾ ਨਹੀਂ ਕਰੇ ਦੀ, ਖਾਣਵੀ ਸੋਹਣੇ ਪਾਵਰਫੁਲ ਮੱਝਾਂ ਦੇ ਲੱਗੇ ਨੇ, ਗਾਂ ਦੀ ਗਾਂ ਵੇ, ਮੱਝ ਦੀ ਮੱਝ। ਭਾਈ ਲਿਆਓ ਜ਼ਰਾ ਪਰਤਾ ਕੇ ਬੱਚੇ ਵਾਸਤੇ ਬੱਚੇ ਦੀ ਜਾਏਗੀ ਨਾ ਯਾਦ ਲਿਆਓ। ਆ ਮਾਸ਼ਾਅੱਲਾ ਜਿਹੜਾ ਦੋਸਤਾਂ ਵੇਖ ਰਹੇ ਅੱਛਾ ਭਾਈ ਜਰਾ ਲੰਮੀ ਕਰਕੇ ਖਿਲਾ ਲਓ, ਬੇਲ ਵੀ ਚੈੱਕ ਕਰਵਾਓ ਜਰਾ, ਵੀਡੀਓ ਸੋਹਣੀ ਜੀ ਬਣਵਾਓ ਅੱਛਾ ਖਿਲਾ ਲਓ ਬਹੁਤ ਠੀਕ ਹੈ। ਲੈ ਚਲੋ ਜਰਾ ਜਾਤੇ ਹੁਣ ਥਾਣੀ ਦੋਸਤਾਂ ਵੇਖਣੇ ਨੇ ਬੋਲਾ ਜਿਹੜਾ ਮੌਜੂਦਾ ਵੇ 10-11 ਕਿਲੋ ਦੋਵਾਂ ਟਾਈਮਾਂ ਦਾ ਟੋਟਲ ਬੱਚੇ ਸਮੇਤ ਪਿੱਛੇ ਤੇ ਬੱਚੀ।
ਇਹ ਬੱਚੀ ਮਾਸ਼ਾਅੱਲਾ ਜੀ ਓਏ ਭਾਈ ਜਰਾ ਸੈਟ ਤੁਸੀਂ ਕੋਲੋਂ ਦਾ ਨੰਬਰ ਦੋ ਜੀ ਭਾਈ ਇਮਰਾਨ ਸਾਹਿਬ ਕੀ ਰੇਟ ਹੈ ਜੀ ਬੈਡ ਨੰਬਰ ਇੱਕ ਭਾਈ ਸਾਹਿਬ ਸਿਰਫ 2,35,000 2,35,000 ਬੋਲਾ 10 ਤੋਂ 11 ਕਿਲੋ 10 ਤੋਂ 11 ਕਿਲੋ ਗਰੰਟੀ ਨਾਲ ਦੁੱਧ ਵੀ ਪੂਰਾ ਹਰ ਚੀਜ਼ ਤੇ ਮੁੱਲ ਵੀ ਪੂਰਾ ਠੀਕ ਹੈ ਜੀ ਭਾਈ ਲਿਆਓ ਜੀ ਨੰਬਰ ਦੋ ਵਾਲੀ ਅੱਗੇ ਆ ਗਈ ਮਾਸ਼ਾਅੱਲਾ ਜੀ ਨੰਬਰ ਦੋ ਤੇ ਪੂਰੀ ਨਵਾਬ ਚੀਜ਼ ਰਵੇਲ ਦੀ ਕਾਫੀ ਹੈ ਮਾਸ਼ਾਅੱਲਾ ਜੀ ਹੈ ਵੀ ਝੁੰਗੀ ਹੈ ਹੁਸਨ ਚੈੱਕ ਕਰਨਾ ਪਿਛਲੀ ਵੀਡੀਓ 'ਚ ਮੌਜੂਦ ਸੀ ਇਹਦਾ ਕਹਿੰਦੇ ਆਪਾਂ ਸੌਦਾ ਹੋਇਆ ਸੀ ਹਾਂਜੀ ਇਹਦਾ ਸੌਦਾ ਹੋਇਆ ਸੀ ਠੀਕ ਹੈ ਕਿੰਨਾ ਸੋਇਆ ਦਾ ਕਿਦੋਂ ਦੀ ਸੂਈ ਹੈ ਭਾਈ ਇਮਰਾਨ ਸਾਹਿਬ ਅੱਠ ਕੁ ਦਿਨ ਹੋ ਗਏ ਨੇ ਸੁਬਾਹ ਦੂਸਰਾ ਵੇ ਪੁੱਠਾ ਵੀ ਦੋਸਤਾਂ ਵੇਖ ਲੈਣਾ ਮਾਸ਼ਾਅੱਲਾ ਜੀ ਹੁਸਨ ਵਾਲੀ ਚੀਜ਼ ਦੇ ਕ੍ਰਾਸ ਬਰੀਡ ਕੁਆਲਿਟੀ ਚੰਗੀ ਮਾਸ਼ਾਅੱਲਾ ਜੀ ਦੁੱਧ ਕਿੰਨਾ ਕਿਹਦੇ ਕੋਲ ਦੁੱਧ ਭਾਈ ਫਰਾਜ ਇਹਦੇ ਕੋਲ ਹੈ 17 ਸਿਰੇ ਠੀਕ ਹੈ ਲੇਕਿਨ ਗਰੰਟੀ 15 ਸਿਰੇ ਦੀ ਦਿੰਦੀ ਹੈ 15 ਕਿਲੋ ਦੁੱਧ ਦੀ ਗਰੰਟੀ ਹੈ ਡਰਦੀ ਵੀ ਜ਼ਰਾ ਜਾਤ ਲਈ ਐ ਮਾਸ਼ਾਅੱਲਾ ਜੀ ਥਾਣੀ ਦੋਸਤਾਂ ਵੇਖ ਲੈਣੇ ਨੇ ਜਾ ਕੀ ਪਿੱਛੇ ਦੇ ਬੱਚੀ ਭਾਈ ਫਰਾਜ ਦਾ ਡੱਬੇ ਲੱਗਦੀ ਬੱਚੀ ਹੈ ਜੀ ਪਿੱਛੇ ਸਖ ਸਿਮਨ ਦੀ ਬ੍ਰਾਂਡ ਬੱਚੀ ਕਵੋ ਹਾਂਜੀ ਐ ਪਿੱਛੇ ਤੇ ਬੱਚੀ ਮਾਸ਼ਾਅੱਲਾ ਜੀ 8 ਦਿਨਾਂ ਦਾ ਜਾ ਵੇ ਜਾ ਵੀ ਸਿਹਤਮੰਦ ਹੈ ਭਾਈ ਇਹ ਜ਼ਿਆਦਾ ਜ਼ਰਾ ਚਿਹਰਾ ਸਾਹਮਣੇ ਕਰਿਓ ਨਾੜੂ ਵਾਲੇ ਵੀ ਨਜ਼ਰ ਆਉਂਦਾ ਪਿਆ ਬਿਲਕੁਲ ਪਿੰਕ ਨੋਜ਼ ਹੈ ਚਿਹਰੇ ਦੀ ਖੂਬਸੂਰਤੀ ਵੇਖਣੀ ਹੈ ਆਪੀ ਤੇ ਆਵੇ ਜਿਹੜੀ ਚੀਜ਼ ਪਿੱਛੇ ਵੇ ਦੋਸਤਾਂ ਉਹ ਚੈੱਕ ਕਰਨੀ ਹੈ ਕਰਮਾਨੀਆਂ ਦੋ ਹੀ ਸਖ ਸਿਮਨ ਦੀ ਬ੍ਰਾਂਡ ਵਿੱਚ ਚੈੱਕ ਕਰਿਓ ਇਹ ਚੈੱਕ ਕਰੋ ਮਾਸ਼ਾਅੱਲਾ ਜੀ ਸੌ ਇਹ ਵੇਖ ਲਓ ਬਿਹਤਰੀਨ ਹੋ ਗਿਆ ਉਹ ਜੇ ਬੱਚੀ ਬਜੀ ਇਹ ਜਾ ਸਾਈਡ ਤੇ ਜੀ ਹਾਂਜੀ ਬੱਚੀ ਦੋਸਤਾਂ ਫਿਰ ਵੇਖਣੀ ਮਾਸ਼ਾਅੱਲਾ ਜੀ ਇਹ ਬੱਚੀ ਦਾ ਰੇਟ ਹੈ ਜੀ ਲਿਆਓ ਗਿਆ ਭਾਈ ਨੰਬਰ 3 ਵਾਲੀ ਅੱਗੇ ਆ ਗਈ ਮਾਸ਼ਾਅੱਲਾ ਜੀ ਨੰਬਰ 3 ਤੇ ਲੰਮੀ ਟੋਰ ਕੇ ਲੈ ਚੱਲੇ ਮਾਸ਼ਾਅੱਲਾ ਜੀ ਪੂਰੀ ਪਹਿਲਵਾਨ ਚੀਜ਼ ਹੈ ਖੂਬਸੂਰਤੀ ਦੋਸਤਾਂ ਵੇਖਣੀ ਹੈ ਪ੍ਰਿੰਟ ਦੀ ਸ਼ਾਈਨਿੰਗ ਚਮਕੀ ਦੋਸਤਾਂ ਵੇਖ ਲੈ ਬਰੀਕ ਪਸ਼ਮ ਹੈ ਸੁਆ ਕਿਨਵੇਂ ਦਾ ਬਬਲੂ ਸਾਹਿਬ ਲਿਆਓ ਜ਼ਰਾ ਪੂਰੀ ਸ਼ਾਨਦਾਰ ਨਾਮੀ ਗ੍ਰਾਮੀ ਚੀਜ਼ ਸਕੂਨ ਨਾ ਭਾਈ ਸੀ ਕਰੋ ਜ਼ਰਾ ਬੋਲਾ ਕਿੰਨਾ ਕਿਹਦੇ ਕੋਲ ਤੇ ਅਸੀਂ ਵੀ ਕਹਿੰਦੇ ਹਾਂ ਗਾਂ ਸਾਡੀ ਚੰਗੀ ਚਲੋ ਸੂਈ ਲੈ ਤੇ ਫੇਰ ਹੀ ਵੇਚਾਂਗੇ ਠੀਕ ਹੈ ਹੁਣ ਮੇਰਾ ਵੀਰ ਇੱਕ ਥਣ ਬੱਚੇ ਨੂੰ ਪਿਆ ਕੇ ਤੇ 15 ਕਿਲੋ ਇਸ ਵੇਲੇ ਬੋਲਾ ਇਹਦੇ ਕੋਲ ਇੱਕ ਥਣ ਜਾ ਨੂੰ ਪਲਾ ਕੇ ਕਿੰਨਾ ਥਣਾਂ ਦਾ ਦੋਹਾਂ ਟਾਈਮਾਂ ਦਾ 15 ਕਿਲੋ ਬੋਲਾ ਅੱਜ 3 ਦਿਨ ਹੋ ਗਏ ਬੱਕੀ ਤੋਂ ਉੱਥੇ ਦਾ ਚੱਲ ਬਿਹਤਰ ਹੋ ਗਿਆ ਠੀਕ ਹੈ ਜੀ ਲਿਆਓ ਭਾਈ ਜ਼ਰਾ ਥਾਣੇ ਦੇ ਚੈੱਕ ਕਰਵਾਇਓ ਥਾਣ ਬੜੇ ਸੋਹਣੇ ਪਾਵਰਫੁਲ ਕਾਲੇ ਲੱਗੇ ਨੇ ਮੱਝਾਂ ਦੇ ਦੋਹਰਾ ਥਾਣੇ ਦੋਹਰਾ ਠੀਕ ਹੈ ਇਹ ਜ਼ਰਾ ਸੈੱਟ ਇਹ ਚੈੱਕ ਕਰੋ ਮਾਸ਼ਾਅੱਲਾ ਜੀ ਲਿਬਾਸ ਵੀ ਦੋਸਤਾਂ ਵੇਖ ਲੈਣਾ ਵੇ ਪਾਵਰਫੁਲ ਸੋਹਣੇ ਕਾਲੇ ਦੋਹਰੇ ਮੱਝਾਂ ਦੇ ਥਾਣ ਇੱਕ ਥਣ ਜਾਣ ਨੂੰ ਪਲਾ ਕੇ ਦੋਹਾਂ ਟਾਈਮਾਂ ਦਾ ਜਿਹੜਾ ਮੌਜੂਦਾ ਬੋਲਾ ਵੇ 15 ਕਿਲੋ ਹੋਇਆ ਪਿਛਲੀ ਲੱਤ ਤੇ ਕੋਈ ਆ ਗਿਲਟੀ ਜੀ ਬਣੀ ਹਵਾ ਜੀ ਹੈ ਵੀਰ ਉਹ ਸੂਈ ਮੁੱਕ ਜਾਏਗੀ ਇਨਸ਼ਾਅੱਲਾ ਨੁਕਸ ਹੋਏ ਉਹਦਾ ਜ਼ਿੰਮੇਦਾਰ ਜੀ ਬਿਹਤਰ ਹੋ ਗਿਆ ਜੀ ਠੀਕ ਭਾਈ ਲੈ ਚਲੋ ਕਰਮਾ ਲਈ ਆ ਵੀ ਦੋਣ ਪਿੱਛੇ ਦੇ ਬੱਚੀ ਹਲਕੀ ਢੋਰ ਕੇ ਲੈ ਚਲੋ ਉੱਧਰ ਬੱਲ ਨੂੰ ਖੁੱਲੀ ਜਗ੍ਹਾ ਤੇ ਜ਼ਰਾ ਹਲਾ ਜ਼ਰਾ ਸ਼ੌਕ ਹੋਈ ਦੋਸਤਾਂ ਚੀਜ਼ ਚੰਗੀ ਹੈ ਮਾਸ਼ਾਅੱਲਾ ਜੀ ਉਠਾ ਕੇ ਦੋਸਤਾਂ ਵੇਖ ਲੈਣਾ ਸੇਮ ਇੱਕ ਹੀ ਪ੍ਰਿੰਟ ਹੈ ਬਲੈਕ ਬਿਊਟੀ ਜੀ ਜੀ ਚੀਜ਼ ਹੀ ਚੰਗੀ ਹੈ ਬਿਲਕੁਲ ਕੀ ਰੇਟ ਹੈ ਜੀ 20 ਸਿਰ ਅੱਜ ਹੀ ਦੁੱਧ
ਰੇਟ ਗਾਂ ਦਾ ਵੀਰ 4,35,000 ਨਹੀਂ ਹੋਦਾ ਲਾਣਾ ਹੋਈ ਲਾਣਾ ਜਿਹੜਾ ਹੈ 4,35 ਜ਼ਬਰਦਸਤ ਹੋ ਗਿਆ ਮਾਸ਼ਾਅੱਲਾ ਜੀ ਮਜ਼ੀਦ ਦੋਸਤਾਂ ਵਾਸਤੇ ਪੇਗਾ ਮਜ਼ੀਦ ਦੋਸਤਾਂ ਦੇ ਪੇਗਾਮ ਹੀ ਹੈ ਮੇਰਾ ਗਰਮੀ ਬੜੀ ਹੈ ਬਹੁਤ ਠੀਕ ਹੈ ਤੇ ਦੋ ਤਰ੍ਹਾਂ ਟਾਈਮ ਨਹਾਉਂਦੇ ਰਹੋ ਦਿਹਾੜੀ 'ਚ ਦੋ ਤਰ੍ਹਾਂ ਟਾਈਮ ਦਿਹਾੜੀ 'ਚ ਨਹਾਉਂਦੇ ਰਹੋ ਅੱਲਾ ਦੀ ਸਪੁਰਦੇ ਆਪ ਹੀ ਨਾ ਚਲੋ ਜਦੋਂ ਚੱਲੇ ਆਪ ਪਟਵਾਰੀ ਸਾਹਿਬ ਨਹਾਤੇ